बिस्मिल्लाह से इब्तिदा है मेरी, सदा खुश रहो, यही अल्लाह पाक से दुआ है मेरी। आमीन। अल्हम्दुलिल्लाह, अल्लाह पाक खैर करे, अल्लाह पाक सेहत देवे, तंदुरुस्ती देवे हमेशा, अल्लाह पाक अपने रहमत दे साया तक रखे। आमीन। तो जी इसे दुआ के नाल आज दी वीडियो दा करदे आगाज़, ते आज दी वीडियो दा आगाज़ कर तो पर छोटी रिक्वेस्ट पैट करवा था कि जिन्होंने सोबे फैमिली ब्लॉग अभी तक सब्सक्राइब नहीं किया सब्सक्राइब कर दो, बेल दा बटन प्रेस कर दो ताकि साढ़े हर आने वाली वीडियो मेरे भैन भरा तक बर वक्त टाइम पर पहुंच जाए। तो अल्लाह खैर करे, वीडियो हाँ कुछ इस तरह की अलहमदुल्ला जिस भैन भरा देख रहे हैं। हाँ जी। तो असी अज कोई बच्चों वास्ते अल्लाह दे राह अल्लाह की रजा वास्ते छोटा जहा खत्म दुआया जी, बिल्कुल, क्योंकि बच्चे खुश थे, सब खुश। हाँ जी। छोटे छोटे बच्चे सादे हैं, उन्होंने शायद कुछ बच्चे आ गए ने, कुछ आंदे पे ने, वो आंदे इंशाल्लाह वो भी दिखाने अपने भैन भरा। हाँ जी। तो जी अल्हम्दुलिल्लाह अल्लाह पाक ने दिता वा जी, ओदे दित्ते चों ओदे खजाने चों उन्ने अपने च सानू दिता, असी गां बच्चे नूं तकसीम करदे ओदे राह दे रहे। आमीन। सदका जा कोई सदका जा कोई अल्लाह वास्ता जा कुछ भी किसी रियायत करनी अल्लाह दी राह ते करनी अल्हम्दुलिल्लाह, जिन्नी बंदे को तफीक होवे उन्नी कर लवे जी। ये गल नहीं कि साडे कोल कट्टे बच्चे जां बकरे है नहीं जां साडे कोल देगा है नहीं ते किवें दवाईए, नहीं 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 नहीं। हां जी। जिन्नी जेब गुजैश दिंदी आ अल्हम्दुलिल्लाह शुक्र अल्लाह पाक दी जात दा, जिन्नी जेब गुजैश दिंदी आ अल्लाह पाक ने दे के आंडे ते भी खत्म अपनी जेब खजाने चो देना कौन अपनी जेब दे सकते वो दे रहा अल्हम्दुलिल्लाह सब नु दे हर मुसलमान नु दे हर भैन भरा नु दे हर दोस्त नु दे हर सज्जन नु दे। तो जी अल्लाह खैर करूगा तो साढ़े तमाम यूट्यूब फैमिली वेखन वाली अल्लाह पाक सेहत देवे तंदुरुस्ती दे हमेशा, अल्लाह पाक अपने रहमत सहत रखे, जिहड़े परदेसां विच बैठे अल्लाह पाक उन्होंने भी तंदुरुस्ती दे, तमाम साढ़े तकरीबन साढ़े भैन भरा दोस्त सज्जन बेली सब परदेसां गए ने, अपने माँ प्यो भैन भरा अपना घर बार अपना देश अपना भेस छड्ड के परदेसां गए ने, कहदे वास्ते कह रहे रोजी वास्ते। हाँ जी अल्हम्दुलिल्लाह, अल्लाह पाक उन्हां रोजी देवे, अल्लाह पाक उन्हां नूं अपने माँ बाप की भी याद रखे, भैन भरावान की भी याद रहे, रिश्तेदार की भी याद रहे, सज्जना बेलियां की भी याद रहे, दोस्तों की भी याद रहे, तो अल्लाह खैर करूगा। बाकी अल्हम्दुलिल्लाह साडा शुक्र अल्लाह पाक की जात दा कि वो किता कहिंदे आ कि घर बार साडा माशाल्लाह बन चुके आ, कुछ थोड़े थोड़े काम रह गए साडे छोटे छोटे, वो भी अल्लाह के हुक्म नाल इंशाल्लाह मदीने वाले दे सदके ते भैन भरावान की दुआवां दे नाल उस भैन नूं सलूट ओदी अजमत नूं सलूट जिस भैन ने सानू इस मंजिल मकसूद ते पहुंचाता, कहिंदा ना फुल तोड़ के सुट गया माली, फुल तोड़ के सुट गया माली, मुकद्दरा ने अख फेर ली घर बार बन गया मेरा, मुकद्दरा ने अख फेरी है ते मेरा घर बन गया वा अल्हम्दुलिल्लाह रब्बिल आलमीन। हां जी रब्बिल आलमीन, बिल्कुल जी, हां जी घर मेरा बन गया अल्लाह की रहमत ना, जिन्ना दे नहीं हैगे अल्लाह पाक उन्ना नु भी देवे, घर ते मेरे तकरीबन मेरी जिन्नी भी फैमिली तकरीबन रिश्तेदार जी बरादरी मेरी सब दे घर बन चुके ने, कोई एक दो चंद को रह गया वो टामा दा रह गया, बाकी नहीं मेरे देखण दे सब दे बन गए। हां जी अल्हम्दुलिल्लाह शुक्र अल्लाह दी जात, हां जी शुक्रिया बहुत बहुत उन्हां मेरे भैणा भरावां दा, बिल्कुल जी, जिन्हां ने साडे ते हाथ रखिया साडे बच्चियां नूं सारा बन के दिखाया अल्लाह। और मैं यही नहीं कह रहा कि जिन्हां ने मेरे ते रखिया, हां जी वो जिन्हां ने मेनू इस तक पहुंचाया उन्हां ने उन्हां नूं भी पहुंचाया जी, बिल्कुल बिल्कुल, उन्होंने उन्होंने भी पहुंचाया, जाने के साथ तो पहलो पहलो असी रह गए एंड ते जी, अल्हम्दुलिल्लाह शुक्र अल्लाह की जात का अल्लाह पाक ने बड़ा दिता वा, उस भैन भैणा भी अल्लाह पाक बहुता देवे, और जिहड़ियां परदेसां च बैठिया ने और कुछ भैन आ भी रही ने जा भी रही ने अल्हम्दुलिल्लाह असी उन्हां वास्ते दुआ करते हैं कि अल्लाह पाक उन्हां नूं खैरी लै जावे ते खैरी लै आवे, तफीक देवे अल्हम्दुलिल्लाह अल्हम्दुलिल्लाह अल्लाह पाक दे खजाने लभसन दे रहा, साडा भी काम चलता ही रहे अल्हम्दुलिल्लाह, फखर नहीं करना चाहिए, गुरूर नहीं करना चाहिए, जमीन से कदम टिकाना चाहिए थोड़ा हौसले, क्योंकि यह भी हिसाब देना जी, बिल्कुल देना, बिल्कुल असि मिट्टी के बने हैं, एक दिन इस मिट्टी के जाना जी, यही मिट्टी देख लो सानू
ਇਸ ਤੱਕ ਤੋਰਦੀ ਆ, ਪਾਲਦੀ ਆ, ਜਵਾਨ ਕਰਦੀ ਆ, ਵੱਡੇ ਹੁੰਦੇ ਆ ਜਾਂ ਮਰਦੇ ਆ, ਜਦੋਂ ਮਰਦੇ ਆ ਤੇ ਖਵਾਉਂਦੀ, ਜਦੋਂ ਜਵਾਨ ਹੁੰਦੇ ਆ ਇਹ ਸਾਨੂੰ ਧਰਤੀ ਖਵਾਉਂਦੀ ਆ, ਇਹਦੇ ਚੋਂ ਪੈਦਾਵਾਰ ਹੁੰਦੀ ਅਸੀਂ ਖਾਂਦੇ ਆ, ਐਂਡ ਤੇ ਇਹੀ ਧਰਤੀ ਸਾਨੂੰ ਆਪਣੇ ਵਿੱਚ ਲੁਕਾਉਂਦੀ ਜੀ। ਤੇ ਇਹਦੇ ਉੱਤੇ ਥੋੜਾ ਜਿਹਾ ਚੁੱਕ ਕੇ ਚੱਲਣਾ ਚਾਹੀਦਾ, ਸਿਰ ਠਾ ਕੇ ਨਹੀਂ ਚੱਲਣਾ ਚਾਹੀਦਾ। ਤੇ ਕੁਛ ਇਨਸਾਨ ਹੈਗੇ ਆ ਬਾਕੀ ਅੱਲਾ ਪਾਕ ਖੈਰ ਕਰੂਗਾ, ਧੂੜ ਮਿੱਟੀ ਪੈ ਜਾਵੇ ਤੇ ਕਹਿੰਦੇ ਹਾਂ ਹਾਂ ਮਿੱਟੀ ਕੋ ਬਈ ਸਾਫ਼ ਕਰ ਜੀ, ਮਗਰ ਜਿਹੜਾ ਬੰਦਾ ਮਿੱਟੀ ਦਾ ਪਿਆਰ ਕਰਨ ਵਾਲਾ ਉਹ ਕਦੀ ਇਹ ਗੱਲ ਨਹੀਂ ਕਰੂਗਾ ਜੀ। ਬਿਲਕੁਲ ਬਿਲਕੁਲ, ਦੇਖ ਸਕਦੇ ਮੇਰੇ ਭੈਣ ਭਰਾ ਕਿ ਸਾਡਾ ਤੇ ਮੈਂ ਤੇ ਇਦਾਂ ਦੇ ਬਲੌਕ ਬਣਾਉਣਾ ਮੇਰੇ ਕੋਈ ਨਹੀਂ, ਅਲਹਮਦੁਲਿਲਾ ਜਿੱਦਾਂ ਦਾ ਆਪਣਾ ਕੰਮ ਮਜ਼ਦੂਰੀ ਕਰਦਾ ਆਇਆ ਤੇ ਮੈਂ ਉੱਤੇ ਖੜਾ ਹੋ ਗਿਆ ਬਲੌਕ ਤੇ, ਇਹ ਨਹੀਂ ਕਿ ਮੈਂ ਹੁਣ ਟਿਪ ਟਾਪ ਕਰ ਲਵਾਂ ਤੇ ਨਾ ਨਾ ਜੀ। ਬਿਲਕੁਲ, ਜਿੱਦਾਂ ਦਾ ਦੇਸ ਵਿੱਚ ਇਦਾਂ ਦਾ ਪੇਸ, ਜਿੱਦਾਂ ਦਾ ਕੰਮ ਆਪਣਾ ਹੈਗਾ ਉਦਾਂ ਦਾ ਕਰੋ, ਜਿੱਦਾਂ ਦਾ ਹੈਗਾ ਭੈਣ ਭਰਾ ਸੋਹਣਾ ਲੱਗੇ ਅੱਲਾ ਪਾਕ ਦਾ, ਤੇ ਅਲਹਮਦੁਲਿਲਾ ਅਸੀਂ ਲਸ਼ ਪਸ਼ ਕਰਕੇ ਆਪਣੇ ਭੈਣ ਭਰਾ ਦਿਖਾਉਂਦੇ ਹਾਂ ਤੇ ਕਿਉਂ ਉਹਨਾਂ ਕੋਲ ਕੱਪੜੇ ਹੈ ਜੀ, ਜਿਹੜੇ ਸਾਨੂੰ ਦਿੰਦੇ ਉਹਨਾਂ ਕੋਲ ਕੱਪੜੇ ਹੈ, ਉਹਨਾਂ ਕੋਲ ਸਭ ਕੁਛ ਹੀ ਹੈਗਾ ਅਲਹਮਦੁਲਿਲਾ, ਅੱਲਾ ਨੂੰ ਬਹੁਤ ਦਿੱਤਾ ਬਹੁਤ ਦਿੱਤਾ, ਅੱਲਾ ਪਾਕ ਉਹਨਾਂ ਨੂੰ ਇਦਾਂ ਹੀ ਦਿੰਦਾ ਰਹੇ, ਆਮੀਨ, ਅੱਲਾ ਪਾਕ ਸਾਨੂੰ ਵੀ ਕਿਸੇ ਦੇ ਸਦਕੇ ਦੇਵੇ ਅਲਹਮਦੁਲਿਲਾ, ਤੇ ਅੱਲਾ ਪਾਕ ਦਿੰਦਿਆਂ ਨੂੰ ਦਿੰਦਾ ਕਹਿੰਦਾ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ ਗਰੂਰ ਨਾ ਕਰ, ਮਾਣ ਨਾ ਕਰ, ਮਾਣ ਨਾ ਕਰ ਵਾਰਸਾਂ ਦਾ ਰੱਬ ਬੇਵਾਰਸ ਕਰਕੇ ਮਾਰਦਾ ਹੀ, ਮਾਣ ਨਾ ਕਰ ਵਾਰਸਾਂ ਦਾ ਰੱਬ ਬੇਵਾਰਸ ਕਰਕੇ ਮਾਰਦਾ ਹੀ, ਮਗਰ ਉਹਦੀ ਜ਼ਾਤ ਅੱਗੇ ਮਾਫ਼ੀ ਮੰਗੋ, ਚੁੱਕੋ ਉਹਦੀ ਜ਼ਾਤ ਅੱਗੇ, ਫਲਸਤੀਨ ਵਾਲਿਆਂ ਵਾਸਤੇ ਦੁਆ ਕਰੋ ਅਲਹਮਦੁਲਿਲਾ, ਮੇਰੇ ਹੱਥ ਬੰਨ ਕੇ ਇੰਤਜ਼ਾਮ ਕਰ ਭਰਾਵਾਂ ਤੱਕ, ਮੇਰਾ ਬੁਰਾ ਮਹਿਸੂਸ ਵੀ ਨਹੀਂ ਕਰਨਾ, ਕਿਉਂਕਿ ਮੈਂ ਹਰ ਵੀਡੀਓ 'ਚ ਕਹਿੰਦਾ ਬੁਰਾ ਮਹਿਸੂਸ ਵੀ ਨਹੀਂ ਕਰਨਾ ਕਿ ਮੈਂ ਕੋਈ ਗਲਤ ਗੱਲ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਕਿ ਫਲਸਤੀਨ ਵਾਲੇ ਮੁਸਲਮਾਨਾਂ ਵਾਸਤੇ, ਬੱਚਿਆਂ ਵਾਸਤੇ, ਭਾਈਆਂ ਵਾਸਤੇ, ਭੈਣਾਂ ਵਾਸਤੇ, ਦੋਸਤਾਂ ਵਾਸਤੇ ਦੁਆ ਕਰੋ ਕਿ ਉਹ ਬਹੁਤ ਮੁਸ਼ਕਲ 'ਚ ਆ, ਅੱਲਾ ਪਾਕ ਉਹਨਾਂ ਦੀ ਮੁਸ਼ਕਲ ਚਲੋ ਬੱਚੇ ਦੁਆ ਕਰੋ ਸਾਡੀ ਭੈਣ ਵਾਸਤੇ, ਅੱਲਾ ਪਾਕ ਉਹਨਾਂ ਨੂੰ ਸਿਹਤ ਦੇਵੇ, ਤੰਦਰੁਸਤੀ ਦੇਵੇ, ਅੱਲਾ ਪਾਕ ਖੈਰੀ ਲੈ ਜਾਵੇ, ਖੈਰੀ ਲੈ ਜਾਵੇ, ਆਮੀਨ ਜੀ ਆਮੀਨ। ਹਾਂਜੀ, ਤੇ ਅਲਹਮਦੁਲਿਲਾ ਕਹਿੰਦੇ ਕਿ ਜਿਸਕਾ ਖਾਈਏ ਉਸਕਾ ਗਾਈਏ, ਇਦਾਂ ਹੀ ਗੱਲ, ਬਿਲਕੁਲ, ਜਿਹਦਾ ਖਾਈਏ ਉਹਦਾ ਗਾਈਏ, ਤੇ ਗਾਉਣਾ ਵੀ ਉਹਦਾ ਹੀ ਚਾਹੀਦਾ ਅਲਹਮਦੁਲਿਲਾ, ਕਿ ਜਿਹਦਾ ਖਾਈਏ ਤੋ ਜੀ, ਜਿੰਨਾ ਸਾਡੀ ਜੇਬ ਦੀ ਗੁਜਾਇਸ਼ ਸੀ ਅਲਹਮਦੁਲਿਲਾ, ਅੱਲਾ ਪਾਕ ਨੇ ਸਾਨੂੰ ਇੰਨੀ ਗੁਜਾਇਸ਼ ਦਿੱਤੀ ਅਲਹਮਦੁਲਿਲਾ, ਅਸੀਂ ਇਹ ਬੱਚਿਆਂ ਨੂੰ ਦੇ ਰਹੇ ਹਾਂ, ਤਕਸੀਮ ਕਰ ਰਹੇ ਹਾਂ, ਕੁਛ ਬੱਚੇ ਸਾਡੇ ਜਿਹੜੇ ਨਹੀਂ ਵੀਡੀਓ ਦੇ ਵਿੱਚ ਆ ਰਹੇ ਵੀ, ਕੁਛ ਬੱਚੇ ਪੜ੍ਹਨ ਗਏ ਹੋਏ ਆ ਉਹ ਵੀ ਆਣਗੇ, ਉਹਨਾਂ ਨੂੰ ਵੀ ਦਿਆਂਗੇ ਇਨਸ਼ਾਅੱਲਾ ਤਾਲਾ, ਬੱਚਿਆਂ ਨੂੰ ਕਾਫੀ ਸਾਰਿਆਂ ਨੂੰ ਕਿਹਾ ਵਾ, ਕੁਛ ਬੱਚੇ ਵੀਡੀਓ 'ਚ ਅਸੀਂ ਨਹੀਂ ਪਾਉਂਦੇ ਕਿਉਂਕਿ ਨਹੀਂ ਪਾਉਂਦੇ ਫਿਰ, ਕਿਉਂਕਿ ਕੋਈ ਮਸਲਾ ਵੀ ਸਹਿ ਦਿੰਦੇ, ਉਹ ਮੇਰੇ ਭੈਣ ਭਰਾ ਸਮਝਦੇ ਆ ਕਿ ਕਿਸੇ ਨੂੰ ਵੀਡੀਓ ਨਹੀਂ ਵੀ ਪਾਉਣਾ ਹੁੰਦਾ ਤੇ ਅਗਲੇ ਬੁਰਾ ਮਹਿਸੂਸ ਕਰਦੇ ਸਾਡਾ ਬੱਚਾ ਨਹੀਂ ਸੀ ਪਾਉਣਾ ਤੇ ਅਸੀਂ ਭਾਈ ਨਹੀਂ ਪਾਉਂਦੇ ਜੀ। ਅੱਲਾ ਦੇ ਰਾਹ ਤੇ ਦੇਣੇ ਆਪਣੇ ਭੈਣਾਂ ਭਰਾਵਾਂ ਦਾ ਖੈਰ ਹੋਵੇ, ਉਹਨਾਂ ਦੇ ਸਿਰਾਂ ਦੀਆਂ ਖੈਰਾਂ ਮੰਗਦੇ ਆ, ਅੱਲਾ ਪਾਕ ਸਾਡੇ ਭੈਣਾਂ ਭਰਾਵਾਂ ਨੂੰ ਸਦਾ ਸਲਾਮਤ ਰੱਖੇ, ਆਮੀਨ, ਅੱਲਾ ਹਰ ਦੁੱਖ ਤਕਲੀਫ ਤੋਂ ਦੂਰ ਰੱਖੇ ਸਾਡੀਆਂ ਭੈਣਾਂ ਨੂੰ, ਤੇ ਜਿਹੜੀ ਸਾਡੀਆਂ ਭੈਣਾਂ ਪਰਦੇਸਾਂ 'ਚ ਬੈਠੀਆਂ ਅੱਲਾ ਉਹਨਾਂ ਤੇ ਹਮੇਸ਼ਾ ਆਪਣੇ ਰਹਿਮਤ ਦੇ ਸਾਏ ਰੱਖੇ, ਆਮੀਨ ਸੁਮਾ ਆਮੀਨ। ਅੱਲਾ ਪਾਕ ਖੈਰ ਕਰੇ ਆਪਣੀ ਜਨਾਬ 'ਚ, ਕਰਮ ਨਵਾਜ਼ੀ ਕਰੇ ਸਾਰੇ ਮੁਸਲਮਾਨਾਂ ਤੇ ਭੈਣਾਂ ਤੇ, ਤੇ ਅੱਲਾ ਪਾਕ ਖੈਰ ਕਰੇ ਸਾਡੀ ਭੈਣਾਂ ਰਹੀ, ਅੱਲਾ ਪਾਕ ਨੂੰ ਤੰਦਰੁਸਤੀ ਸਿਹਤ ਵਾਲੀ ਜ਼ਿੰਦਗੀ ਦੇਵੇ, ਅੱਲਾ ਪਾਕ ਉਹਦੀ ਹਰ ਪਰੇਸ਼ਾਨੀ ਦੂਰ ਕਰੇ, ਅੱਲਾ ਪਾਕ ਹੌਸਲਾ ਵਧਾਈ ਦੇਵੇ ਸਾਡੀ ਭੈਣ ਨੂੰ, ਆਪਣੀ ਭੈਣ ਖੈਰੀ ਆ ਜੇ ਤੇ ਖੈਰੀ ਚਲੇ ਜਾਣ, ਅੱਲਾ ਪਾਕ ਉਹਨਾਂ ਨੂੰ ਆਪਣੇ ਬੱਚਿਆਂ 'ਚ ਸਲਾਮਤ ਰੱਖੇ, ਆਪਣੇ ਜੀ ਬਿਲਕੁਲ ਕੰਧ ਪਿੱਛੇ ਪਰਦੇਸ, ਆਪਣੇ ਬੱਚਿਆਂ 'ਚ ਅੱਲਾ ਪਾਕ ਉਹਨਾਂ ਨੂੰ ਸਲਾਮਤ ਰੱਖੇ, ਤੇ ਭੈਣਾਂ ਭਰਾਵਾਂ 'ਚ ਵੀ, ਮਾਂ ਬਾਪ 'ਚ ਵੀ ਅੱਲਾ ਪਾਕ ਉਹਨਾਂ ਨੂੰ ਸਲਾਮਤ ਰੱਖੇ, ਆਮੀਨ। ਹਾਂਜੀ, ਹਰ ਇਨਸਾਨ ਦੇ ਹਰ ਧੀਆਂ ਨੂੰ ਖੁਆਇਸ਼ ਹੁੰਦੀ ਆਪਣੇ ਭੈਣ ਭਰਾਵਾਂ ਦੀ, ਆਪਣੇ ਵਤਨ ਦੀ ਯਾਦ ਹੁੰਦੀ, ਅੱਲਾ ਪਾਕ ਉਹਨਾਂ ਨੂੰ ਇਸੇ ਤਰ੍ਹਾਂ ਹੱਸਦਿਆਂ ਮੁਸਕਰਾਉਂਦਿਆਂ ਲਿਆਵੇ, ਹੱਸਦਿਆਂ ਮੁਸਕਰਾਉਂਦਿਆਂ ਆਪਣੇ ਬੱਚਿਆਂ 'ਚ ਵਾਪਸ ਲੈ ਕੇ ਜਾਵੇ, ਆਮੀਨ। ਹਾਂਜੀ, ਅੱਲਾ ਪਾਕ ਅੱਗੇ ਇਹੀ ਅਰਜ਼ ਆ, ਇਹੀ ਦੁਆ ਵਾ ਸਾਡੀਆਂ ਗਰੀਬ ਭੈਣਾਂ ਦੀ, ਅੱਲਾ ਪਾਕ ਹਰ ਸਾਡੀ ਦੁਆ ਆਪਣੀ ਬਾਰਗਾਹ ਦੇ ਵਿੱਚ ਕਬੂਲ ਕਰੇ, ਬੱਚਿਓ ਤੁਸੀਂ ਵੀ ਦੁਆ ਕਰਿਓ ਮੇਰੀ ਭੈਣ ਵਾਸਤੇ ਬਹੁਤੀ ਬਹੁਤੀ, ਅੱਲਾ ਪਾਕ ਉਹਨਾਂ ਨੂੰ ਤੰਦਰੁਸਤੀ ਦੇਵੇ, ਅੱਲਾ ਸਿਹਤ ਵਾਲੀ ਜ਼ਿੰਦਗੀ ਦੇਵੇ, ਤੇ ਮੈਂ ਅੱਜ ਲਿਆਈ ਹਾਂ ਜੀ ਸ਼੍ਰੇਣੀ, ਤੇ ਮੈਂ ਕਿਹਾ ਆਪਣੇ ਬੱਚਿਆਂ ਨੂੰ, ਨਿੱਕਿਆਂ ਨਿੱਕਿਆਂ ਨੂੰ ਆਪਣੀ ਭੈਣ ਵਾਸਤੇ ਦੁਆ ਉਠਾ ਕੇ ਹੱਥ ਕਰਾਉਣੀ ਆ, ਨਾਲੇ ਬੱਚਿਆਂ ਨੂੰ ਕੋਈ ਚੀਜ਼ ਜਿਹੜੀ ਇਸ ਸਕੀਮ ਕਰਦੇ, ਅੱਲਾ ਖੈਰ ਕਰੇ ਕੁਛ ਬੱਚੇ ਜਿਹੜੇ ਹੈਗੇ ਅਜੇ ਪੜ੍ਹਨ ਗਏ ਹੋਏ ਆ ਉਹ ਵੀ ਆ ਜਾਣਗੇ, ਜਿਸ ਜਿਸ ਤਰ੍ਹਾਂ ਬੱਚੇ ਆਉਂਦੇ ਰਹਿਣਗੇ ਉਸ ਉਸ ਤਰ੍ਹਾਂ ਦਿੰਦੇ ਰਵਾਂਗੇ, ਬਿਲਕੁਲ ਬੇਟਾ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ, ਅੱਲਾ ਪਾਕ ਨੂੰ ਤੰਦਰੁਸਤੀ ਦੇ, ਹਮੇਸ਼ਾ ਦੁਆ ਕਰਦੀ ਹਾਂ, ਇਨਸ਼ਾਅੱਲਾ ਬੱਚਾ ਦੁਆਈ ਕਰਨੀ ਚਾਹੀਦੀ, ਦੁਆਵਾਂ ਕੀ ਪੁੱਤ ਯਾਦ ਰੱਖ, ਅਸੀਂ ਹੋਰ ਕੁਛ ਨਹੀਂ ਕਰ ਸਕਦੇ, ਅਸੀਂ ਆਪਣੇ ਭੈਣ ਭਰਾਵਾਂ ਵਾਸਤੇ ਦੁਆ ਦਾ ਦਰਸ਼ਨ ਕਰ ਸਕਦੇ ਹਾਂ, ਹਾਂਜੀ, ਅੱਲਾ ਪਾਕ ਸਾਡੇ ਭੈਣਾਂ ਭਰਾਵਾਂ ਨੂੰ ਹਮੇਸ਼ਾ ਸਲਾਮਤ ਰੱਖੇ।
ਅੱਲਾਹ ਨੂੰ ਬਹੁਤਾ ਦੇਵੇ ਜਿਨ੍ਹਾਂ ਨੇ ਬੇਟਾ ਸਾਨੂੰ ਘਰ ਬਣਾ ਕੇ ਦਿੱਤੇ। ਹਾਂਜੀ ਬਿਲਕੁਲ ਬਿਸਮਿਲਲਾਹ। ਤੋ ਜੀ ਅੱਲਾਹ ਖੈਰ ਕਰੂਗਾ। ਸ਼ਾਬਾ ਬੱਚਿਓ ਮੇਰੇ ਕੋਲ ਲੈ ਜਾਓ, ਜਿਹੜੇ ਤੁਹਾਡੇ ਹੋਰ ਰਹਿੰਦੇ ਉਹਨਾਂ ਨੂੰ ਭੇਜੋ ਸਾਰਿਆਂ ਨੂੰ। ਸ਼ਾਇਦ ਦੁਆ ਕਰਦੇ ਜਾਣਾ ਸਾਡੀਆਂ ਭੈਣਾਂ ਵਾਸਤੇ, ਠੀਕ ਹੋ ਗਿਆ। ਤੇ ਜਿਹੜੇ ਪਰਦੇਸਾਂ ਦੇ ਵਿੱਚ ਬੈਠੇ ਆ, ਹਾਂਜੀ, ਤੇ ਕਹਿੰਦਾ ਨਾ ਪੜ ਅੱਖਰਾਂ ਨੂੰ ਦਿਲ ਘਬਰਾਇਆ, ਚਿੱਠੀ ਵੀਰ ਦੀ ਨੇ ਬਹੁਤ ਰਵਾਇਆ ਤੇ ਵਿੱਚ ਪਰਦੇਸਾਂ ਦੇ। ਦੁਆਵਾਂ ਨਾਲ ਉਹ ਸਾਡੀ ਭੈਣ ਰੱਬ ਸਿਰ ਦੇ ਵਿੱਚ ਤੰਦਰੁਸਤੀ ਦੇ ਹਮੇਸ਼ਾ ਆਪਣੇ ਰਹਿਮਤ ਦੇ ਸਾਇਆ। ਮਾਸ਼ਾਅੱਲਾ ਤੁਹਾਡਾ ਘਰ ਵੀ ਸੋਹਣਾ ਬਣ ਗਿਆ। ਇਨਸ਼ਾਅੱਲਾ ਮੇਰਾ ਬੇਟਾ ਤੁਹਾਡਾ ਵੀ ਬਹੁਤ ਸੋਹਣਾ, ਉਸੇ ਭੈਣ ਨੇ ਬਣਾਇਆ। ਜਿਸ ਭੈਣ ਨੇ ਸਾਡਾ ਬਣਾਇਆ ਉਸੇ ਭੈਣ ਨੇ ਤੁਹਾਡਾ ਘਰ ਵੀ ਬਣਾਇਆ। ਹਾਂਜੀ ਦੁਆ ਕਰਿਆ ਕਰੋ, ਮੈਂ ਹਮੇਸ਼ਾ ਲਈ ਦੁਆ ਕਰਦੀ ਤਾਂ ਨਵੇਂ ਤੰਦਰੁਸਤੀ ਦੇਵੇ। ਆਮੀਨ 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 ਆਮੀਨ। ਸੋ ਬੱਚੇ ਹੋਰ ਵੀ ਹੋਏ ਤਾਂ ਉਹਨਾਂ ਦੇ ਭੇਜ ਦਿਓ, ਹਜੇ ਫਿਲਹਾਲ ਬੱਚੇ ਜਿਹੜੇ ਉਹ ਪੜਨ ਗਏ ਹੋਏ। ਚਲੋ ਕੁਰਾਨ ਆ ਜਾਂਦੇ ਹੋ ਯਾਰ, ਕੁਰਾਨ ਪਾਕ ਦਾ ਪੜਨ ਗਏ ਕੋਈ ਟਿਊਸ਼ਨ ਦਾ। ਹਾਂਜੀ ਚਲੋ ਕੋਈ ਨਹੀਂ, ਆ ਜਾਂਦੇ ਬੱਚੇ ਫਿਰ ਆ ਜਾਂਦੇ। ਔਰ ਸ਼ਬੀਰ ਭਾਈ ਦੇ ਜਿਹੜੇ ਬੱਚੇ ਆ ਛੋਟੇ ਛੋਟੇ ਰਹਿ ਗਏ ਸੀ, ਇਹ ਵਿਚਾਰੇ ਸਕੂਲ ਗਏ ਹੋਏ ਸੀ, ਸਕੂਲੋਂ ਆਏ ਅੱਜ ਫਿਰ ਵਰਦੀਆਂ ਲਾਹ ਲੱਗ ਗਏ, ਵਰਦੀਆਂ ਲਾਹ ਖੱਟੇ ਤੇ ਖਾਣਾ ਖਾਣ ਲੱਗ ਗਏ। ਬੱਚਿਆਂ ਨੂੰ ਫਿਰ ਸੁਬਹ ਦੇ ਗਿਆ ਨੇ, ਖਾਣਾ ਤਾਂ ਖਾਣਾ ਹੀ ਹੁੰਦਾ ਨਾ, ਇਸ ਕਰਕੇ ਲੇਟ ਹੋ ਗਏ। ਮੈਂ ਕਿਹਾ ਚਲੋ ਅੱਲਾ ਪਾਕ ਖੈਰ ਕਰੇ, ਜਿਹੜੇ ਤੁਹਾਡੇ ਨਸੀਬ ਹੋ ਬੇਟਾ ਤੁਹਾਨੂੰ ਵੀ ਇਨਸ਼ਾਅੱਲਾ ਮਿਲ ਜਾਣਗੇ। ਚਲੋ ਤੁਸੀਂ ਚੀਜ਼ ਲੈਣੀ ਆ ਹੈ ਤੇ ਮੰਮਾ ਕਿੱਥੇ, ਪਾਪਾ ਕਿੱਥੇ, ਘਰੇ ਹੀ ਆ। ਮੇਰੀ ਭੈਣਾਂ ਵਾਸਤੇ ਦੁਆ ਵੀ ਕਰਨੀ। ਅੱਛਾ ਹਾਂ, ਕੀ ਕਹੋ ਮੈਂ ਖਾਲਾ ਵਾਸਤੇ ਦੁਆ ਕਰੇ, ਖਾਲਾ ਵਾਸਤੇ ਦੁਆ ਕਰੋ। ਹਾਂਜੀ ਦੁਆ ਕਰਿਓ ਖਾਲਾ ਵਾਸਤੇ। ਅੱਛਾ ਅੱਲਾ ਪਾਕ ਖਾਲਾ ਨੂੰ ਤੰਦਰੁਸਤੀ ਦੇਵੇ, ਅੱਲਾ ਸਦਾ ਸਲਾਮਤ ਰੱਖੇ ਮੇਰੀ ਭੈਣ। ਦੋਵੇਂ ਹੱਥ ਕਰ ਬੇਟਾ, ਦੋਵੇਂ ਹੱਥ ਏਦਾਂ, ਦੋਵੇਂ ਹੱਥ ਕਰ। ਇੰਨੇ ਬੱਚੇ ਮਾਸ਼ਾਅੱਲਾ ਇਕੱਠੇ ਹੋਏ ਹੋਏ ਸੀ, ਚੱਲ ਹੁਣ ਲਿਦਾ ਇਹਨੇ ਛੱਡ ਦੇ, ਹੁਣ ਤੂੰ ਲੈ। ਅੱਲਾ ਖੈਰ ਕਰੇ, ਹੁਣ ਤੁਸੀਂ ਲੇਟ ਆਈ ਹੋ, ਬਹੁਤ ਹੀ ਲੇਟ ਆ ਹੋ ਗਈਆਂ। ਹਲੇ ਮਸਜਿਦ ਪੜ੍ਹਨ ਜਾਣਾ ਹੋਣਾ ਤੁਸੀਂ, ਹੈਨਾ ਹੈ, ਸਾਰੇ ਬੱਚੇ ਪੜ੍ਹ ਕੇ ਵਾਪਸ ਆ ਗਏ, ਅੱਜ ਤੁਸੀਂ ਇੰਨੀਆਂ ਲੇਟ ਹੋ ਘਰੋ। ਤੁਸੀਂ ਖਾਣਾ ਖਾਣ ਜਾਂਦੀ ਹੋ ਤੇ ਆਰਾਮ ਨਾਲ ਬੈਠੀਆਂ ਰਹੀਆਂ, ਮੰਮਾ ਤੁਹਾਡੀ ਕਹਿੰਦੀ ਵੀ ਜਲਦੀ ਕਰੋ। ਬੱਚੇ ਪੜ੍ਹ ਕੇ ਆ ਗਏ ਵਾਪਸ ਮਸਜਿਦ ਦਾ,